ਜਿਹਾਂ ਦੀ ਅੰਜਨਾ ਦੇ ਜ਼ੰਜੀਰ ਲਹਾਈ ਨੀ ਮੇਰੇ ਜ਼ੰਜੀਰ ਕੋਈ ਅਜੀਬ ਆਏ ਤੇਰੀ ਰਾਤ ਵੱਧ ਪਈ ਬਿਮਾਰ ਦੇ ਅੰਗਾ ਮਨ ਜ਼ੰਜੀਰਾਂ ਨਹੀਂ ਲਹਾਇਆ ਰੁਆਇਆ ਮੈਂ ਤੇਰੇ ਹੱਥਾਂ ਤੇ ਘਸ ਦਿੱਤੇ ਨ ਮੈਨ ਕੋਈ ਵੇਲਾ ਯਾਦ ਆਇਆ ਹੈ ਬੀਬੀ ਆਦੀਏ ਕਿਹੜਾ ਵੇਲਾ ਹੈ ਸੈਯਦ ਆਦਾ ਹੈ ਉਨੀ ਰਮਜ਼ਾਨ ਆ ਮੇਰੇ ਦਾਦੀ ਅਲੀ ਨੂੰ ਜ਼ਰਬ ਲੱਗੀ ਹੋਈ ਆਈ ਅਧਰਾ ਦਾ ਵੇਲਾ ਦਾਦਾ ਦਾ ਫਿਜ਼ਾ ਜ਼ੈਨਬ ਨੂੰ ਆ ਕੇ ਇੱਕ ਵਾਰੀ ਬਾਬਾ ਬੁਲੰਦ ਗਈ ਅੰਮਾ ਤੂੰ ਪਿਓ ਦੇ ਸਿਰਾਂ ਦੀ ਆਲੇ ਪਾਵੇ ਨਾ ਲਾ ਕੇ ਬਹਿ ਗਈਆਂ ਹੈ ਆਦੀਆਂ ਹੈ ਬਾਬਾ ਅੱਖਾਂ ਖੋਲ ਹੀ ਮਿਲਣ ਆਈ ਹੈ ਉਸ ਵੇਲੇ ਮੇਰਾ ਦਾਦਾ ਦਾ ਜ਼ਰਾ ਹੱਥ ਵਧਾ ਅੰਮਾ ਮੈਂ ਇਸ ਵਾਸਤੇ ਰੋਨਾ ਜੋ ਮੇਰਾ ਚਾਚਾ ਹੀ ਤੇਰੇ ਹੱਥ ਚੁੰਮਦਾ ਮੇਰਾ ਬਾਬਾ ਹੀ ਤੇਰੇ ਹੱਥ ਚੁੰਮਦਾ ਉਲਮਾ ਦਾ ਹਵਾਲਾ ਦੇ ਚੁੱਕਾ ਬੀਬੀ ਆ ਦੇ ਸਜਾਦ ਅੱਜ ਤੇਰੀ ਰੱਤ ਵਧੀ ਹੋਈ ਹੈ ਸੈਯਦ ਦਾਦਾ ਅੱਜ ਮੇਰੀ ਦੁੱਖਾਂ ਦੀ ਕੋਈ ਕਿਤਾਬ ਤੇ ਦੁੱਖਾਂ ਦਾ ਪਹਾੜ ਬਣਦਾ ਹੈ ਬੀਬੀ ਆ ਦੇ ਕਿਹੜਾ ਦੁੱਖਾਂ ਦਾ ਪਹਾੜ ਬਣਦਾ ਹੈ ਸਜਾਦ ਦਾਦਾ ਅੰਮਾ ਆਖੇ ਤਾਂ ਪੌਣੇ ਦੋ ਸਾਲ ਬਾਅਦ ਮੈਂ ਦੁੱਖ ਸੁਣਾ ਲਵਾਂ ਬੀਬੀ ਆ ਦੇ ਮਾਂ ਹਾਜ਼ਰ ਰਹੀ ਦੁੱਖ ਸੁਣਾ ਕਿਹੜੇ ਸੁਣਾਉਣੇ ਜਾਣਾ ਹੈ ਸਜਾਦ ਗੱਲ ਚ ਬਾਈ ਪਾ ਕੇ ਆਦੇ ਅੰਮਾ ਪਹਿਲਾ ਦੁੱਖ ਇਹ 50 ਹਿਜਰੀ ਆਈ ਮੇਰੇ ਚਾਚੇ ਦੀ ਮਈਅਤ ਚ 5ਵਾਂ ਤੀਰ ਲੱਗਾ ਇਦੂ ਤੀਰ ਲੱਗਾ ਮੈਂ ਤੁਹਾਡੇ ਕਦਮਾਂ ਤੇ ਹੱਥ ਲਾਇਆ ਅੰਮਾ ਬਾਵੇਂ ਮੈਂ ਛੋਟਾ ਮੇਰੇ ਚਾਚੇ ਨੂੰ ਤੀਰ ਪੈ ਲੱਗਦੇ ਤੈ ਮੈਂ ਹਾਂ ਨਾਲ ਲਾ ਕੇ ਕਿਆ ਚੁੱਪ ਕਰ ਵਾਜ ਮੈਂ ਸ਼ਰੀਅਤ ਬਚਾਉਣੀ ਹੈ ਅੰਮਾ ਮੈਂ ਸ਼ਰੀਅਤ ਦੀ ਖਾਤਰ ਚੁੱਪ ਕਰ ਗਿਆ ਜਿਹੜੇ ਮਾਤਮੀ ਆਏ ਬੈਠੇ ਹੋ ਸਜਾ ਦਾ ਦੇ 28 ਰਜਮ ਦੀ ਜਲਦੀ ਦੀ ਗਰਾਈ ਤੁਹਾਡੀ ਮਾਂ ਦੀ ਕਬਰ ਆਈ ਸਡੂਏ ਭੈਣ ਬਿਰਾ ਰੋਂਦੇ ਟੁਰ ਪਿਆ ਵੇ ਮੈਂ ਤਲਵਾਰ ਚਾਈ ਆਈ ਮੈਂ ਆਖਿਆ ਮੈਂ 22 ਸਾਲਾਂ ਦਾ ਜਵਾਨ ਮੇਰੇ ਜਿਨੇ ਮਾਂ ਦੀ ਕਬਰ ਨਾ ਛੋੜੋ ਤੈ ਮੇਰਾ ਹਾਂ ਨਾ ਲਾ ਕਿਆ ਕਿਆ ਸਜਾਦ ਚੁੱਪ ਕਰ ਵਨ ਮੈਂ ਨਾਨੇ ਦਾ ਕਲਮਾ ਬਚਾਵਣਾ ਹੈ ਅੰਮਾ ਮੈਂ ਕਲਮੇ ਦੀ ਖਾਤਰ 28 ਰਜਬ ਦੀ ਡਲਦੀ ਦੀ ਗਰਮ ਤੁਹਾਡੇ ਨਾਲ ਟੁਰ ਪਏ ਅੰਮਾ ਵੱਧ 8 ਜ਼ਿਲ੍ਹਾ ਹਜਾਈ ਜਿਹੜੇ ਵੇਲੇ ਤੂੰ ਸਭ ਦੀ ਹੋਏ ਰਾਮ ਤਰੋੜੇ ਆਏ ਮੈਂ ਆਦਰ ਅੰਮਾ ਏ ਰਾਮ ਨਾ ਤਰੋੜ ਤੈ ਆਖਿਆ ਮੈਂ ਮਾਂ ਦੀ ਚਾਦਰ ਬਚਾਵਣੀ ਹੈ ਅੰਮਾ ਮੈਂ ਚਾਦਰ ਦੀ ਖਾਤਰ ਚੁੱਪ ਕਰ ਗਿਆ ਵੱਤ ਮੰਦਲੇ ਅਸ਼ਰਾਬ ਤੇ ਹੋਰ ਘੋੜੇ ਦੀ ਵਾਗ ਵਿੱਚ ਹੱਥ ਪਾਇਆ ਮੇਰਾ ਚਾਚਾ ਗਾਜ਼ੀ ਮੇਰਾ ਮੋਢਾ ਹਲਾਇਆ ਮੇਰਾ ਹਾਂ ਨਾ ਲਾ ਕੇ ਤਾਂ ਤੂੰ ਵੀ ਜੀਂਦਾ ਹੋਵੇ ਮੰਮੀ ਜੀਂਦਾ ਹੋਵਾਂ ਹੋਰ ਘੋੜੇ ਦੀ ਵਾਗ ਹੱਥ ਪਾਇਆ ਮੈਂ ਆਖਿਆ ਚਾਚਾ ਤਲਵਾਰ ਮੈਨੂੰ ਦੇ ਮੈਂ ਤਲਵਾਰ ਚਾਈ ਆਈ ਅੰਮਾ ਤੈ ਮਾਮਲ ਦਾ ਪਰਦਾ ਹਟਾ ਕਿਆ ਕਿਆ ਚੁੱਪ ਕਰ ਵਾਂ ਮੈਂ ਖੁੰਮੇ ਗਦੀਰ ਪਿਓ ਦਾ ਹੱਥ ਬਚਾਵਾਂ ਅੰਮਾ ਤੈ ਆਖਿਆ ਮੈਂ ਖੁੰਮੇ ਗਦੀਰ ਪਿਓ ਦਾ ਹੱਥ ਬਚਾਵਣ ਆਏ ਅੰਮਾ ਮੈਂ ਹੁਣ ਦੀ ਗੱਲ ਨੂੰ ਸਹਿ ਗਿਆ ਵੱਧ ਡੋ ਕਰ ਬਲਾ ਆਇਆ ਮੈਂ ਚੁੱਪ ਕਰ ਗਏ ਸਜਾ ਦਾ ਦੇ ਅੰਮਾ ਵੱਧ ਚਿਵੀਨ ਸਾਡੇ ਖੇਮੇ ਪੱਟੀ ਵੇਨ ਮੈਂ ਆਖਿਆ ਨਾ ਪੱਟ ਤੈ ਆਖਿਆ ਮੈਂ ਫਿਰਾ ਬਚਾਵਣ ਆਏ ਮੈਂ ਚੁੱਪ ਕਰ ਗਿਆ ਅੰਮਾ ਸਤਵੀਨ ਪਾਣੀ ਬੰਦ ਹੋਇਆ ਮੈਂ ਆਖਿਆ ਆਖੇ ਤਾਂ ਮੈਂ ਲੜ ਪਵਾਂ ਤੈ ਆਖਿਆ ਮੈਂ ਮਾਂ ਦਾ ਮੁਬਾਲਾ ਬਚਾਵਣ ਆਏ ਅੰਮਾ ਮੈਂ ਮੁਬਾਲੇ ਦੀ ਖਾਤਰ ਚੁੱਪ ਕਰ ਗਏ ਅੰਮਾ ਡਾਵੀ ਦੀ ਚੜਿਆ ਕਿਆਮਤ ਦਾ ਮੰਜ਼ਰ ਆਈ ਅੱਲਾ ਜਾਣੇ ਅਸਮਾਨ ਡਾਏ ਕਿਉਂ ਨਾ ਪਿਆ ਜਦਾ ਮੇਰਾ 6 ਮਹੀਨਿਆਂ ਦਾ ਫਿਰਾ ਮੇਰੇ ਪਿਓ ਦੇ ਹੱਥਾਂ ਤੇ ਤੜਫਦਾ ਪਿਆ ਮੇਰੀ ਮਾਂ ਰਬਾ ਦਰਵਾਜ਼ੇ ਤੇ ਆ ਗਈ ਆਈ ਮੇਰੀ 4 ਸਾਲਾਂ ਦੀ ਭੈਣ ਮੇਰਾ ਮੋਢਾ ਲਾ ਕੇ ਦੀ ਜਾਗ ਸਾਡਾ ਅਸਗਰ ਕੁਸ ਗਏ ਅੰਮਾ ਜੇ ਮੈਂ ਅਸਗਰ ਦਾ ਦਰਦ ਨਾ ਹਿਲ ਭੁੱਲਾ ਇਹ 11ਵੀਂ ਸਦਾ ਤੇ ਸ਼ਿਮਰ ਮੇਰੇ ਪਿਓ ਦੇ ਸੀਨੇ ਤੇ ਪੈ ਗਿਆ ਸ਼ਿਮਰ ਮੇਰੇ ਪਿਓ ਦੀਆਂ ਜ਼ੁਲਫਾਂ 'ਚ ਹੱਥ ਪਾਇਆ ਤਮਾਚਾ ਮਾਰ ਕੇ ਦਾ ਹੁਸੈਨ ਗਾਜ਼ੀ ਬੁਲਾ ਹੁਸੈਨ ਅਕਬਰ ਬੁਲਾ ਅੰਮਾ ਮੈਂ ਸ਼ਰੀਅਤ ਦੀ ਖਾਤਰ ਚੁੱਪ ਕਰ ਗਿਆ ਉਹ ਜੁਮਲਾ ਸੁਣਿਆ ਹੈ ਅੰਮਾ ਚਾਚੇ ਦੇ ਬਾਜ਼ੂ ਕਲਮ ਹੋਲ ਮੈਂ ਚੁੱਪ ਕਰ ਗਿਆ ਅੰਮਾ ਕਾਸਮ ਦੀ ਲਾਸ਼ ਤੇ ਘੋੜੇ ਭਜਨ ਮੈਂ ਚੁੱਪ ਕਰ ਗਿਆ ਉਹ ਕੁਕਾਲੀਓ ਜੁਮਲਾ ਸੁਣਦੇ ਆਇਆ ਹੈ ਸ਼ਬੀਰ ਦਾ ਪੁੱਤਰਾ ਦੇ ਦਾਮੀ
खड़ा, मेरा पाकर मेरे खब्बे खड़ा, अम्मा मेरे सामने शिमर मेरी भैन सकीना दे बाला में हाथ पाया है, सच्चे हाथ नाल मेरी भैन दा दूर लाल है, मैं ना भी आई सजाद ओ मैं कली पे मरी दिया मैं आख्या मैं फिरा बचावन दे سارے خاموشی کرو تو میرے فکر سنو میں تو خاموشی لو تو میرے فکر سنو میرے فکر میں اللہ واسطے آواز دے اما میرے پھر غربت دے کسڈوں میں پیو پتر دے تھے پیا سے شمر میری اکھی دے سامنے میری بہن دی زلفا چ ہاتھ پا کے سکینہ دا دور لایا ہے اما جے میں بہن دا دور نہ بھلیا خیمن با لگی ہے انی قدمہ تے طفیل ابن حکیم میری ماں ربا دی چادر جوان ہاتھ پایا ہے میری ماں دی رہی نہ لا او میں بطول کی نکی نو ہوا اما اس پر قیامت منظر آئی جدا کھلا سنے نہ سنے سے چادر لہ گئی ہے اما جے میں ماں دی چادر پیا بہتا یا کھولی میری بہن دا داج نے سے تے چالے آئے اما جڑے ویلے بہن دا داج بلند ہویا ہے میری بہن دی آئی اکھی کھول میرا داج لوٹی گئے اما تے آکھیا سجاد چپ کر بھائی میں شریعت بچاونی ہے اما میں شریعت دی خاطر چپ کر گئے اما ود کا سمدی لاش تے گھوڑے بھجدے رہے میں چپ کر گئے میرے پیو دی لاش تے گھوڑے بھجن میں چپ کر گیا اس پورے پاکستان دا مجمع سجاد دا ایک جا آئیے میں موت منگیے بی بی آدھی کدا موت منگیے سجاد دا جدا 900 کرسی لگی آئی شدید شراب چا کیا دا تو ہاتے بچو زینب کہڑیے جرگل زینب دا نام آیا شریعت بچا میں لڑ پونا ہے اما آج میں نے درد نہ بھولا ایک سال بعد میری بہن یزید زندہ میں مر گئی آئی میں آدھر ہے میں پانی دے میں بہن غسل دے منا ہے او جوانو جڑے ویلے ماد زنجیر لہائل بات ڈٹھا رباب نکے نکے چولے چھائے ہوئے سجاد ماں دی جھولی سام گئے آدھے اما میں اسگر پڑ کے آیا عطا فرمائے مولا کائنات سوائے غم حسین کا
ਇਹਨੇ ਦੁਨੀਆ